ਖੁਰਸ਼ੈਦਪੁਰ ਵਿਖੇ ਦਰਬਾਰ ਬਾਬਾ ਮਾਨ ਸ਼ਾਹ ਬਲੀ ਜੀ ਦਾ ਸਾਲਾਨਾ ਜੋੜ ਮੇਲਾ ਮਿਤੀ 15-16 ਜੂਨ ਨੂੰ ਬੜੀ ਸ਼ਰਧਾ ਭਾਵਨਾ ਨਾਲ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਸੰਗਤਾਂ ਨੂੰ ਹੁੰਮ ਹਵਾ ਕੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ। ਮਹਿਤਪੁਰ ਤੋਂ ਸੁਰਿੰਦਰ ਛਾਬੜਾ ਦੀ ਵਿਸ਼ੇਸ਼ ਰਿਪੋਰਟ। ਅੱਜ ਪਿੰਡ ਖੁਰਸ਼ੈਦਪੁਰ ਵਿਖੇ ਅਸੀਂ ਪਹੁੰਚੇ ਹਾਂ। ਇੱਥੇ ਕਿ ਮੇਲੇ ਦੀਆਂ ਪੂਰੀਆਂ ਤਿਆਰੀਆਂ ਮੁਕੰਮਲ ਹੋ ਰਹੀਆਂ ਆ। 14 ਅਤੇ 15 ਤਰੀਕ ਨੂੰ 15 ਅਤੇ 16 ਤਰੀਕ ਨੂੰ ਦਰਬਾਰ ਬਾਬਾ ਮਾਨ ਸ਼ਾਹ ਜੀ ਦੇ ਸਲਵਾਨਾ ਜੋੜ ਮੇਲਾ ਜਿਹੜਾ ਹੋ ਰਿਹਾ ਆ। ਸਾਡੇ ਨਾਲ ਸਾਰੀ ਕਮੇਟੀ ਮੈਂਬਰ ਅਤੇ ਨਗਰ ਨਿਵਾਸੀ ਖੜ੍ਹੇ ਆ। ਸੋ ਇਸ ਮੇਲੇ ਬਾਰੇ ਇਹਨਾਂ ਕੋਈ ਜਾਣਕਾਰੀ ਲਵਾਂਗੇ ਜੀ। ਹਾਂਜੀ, ਇਹ ਮੇਲਾ ਜੀ ਦੇਸੀ ਮਹੀਨਾ 2 ਹਾੜ੍ਹ ਦਾ ਅਤੇ 15 ਅਤੇ 16 ਤਰੀਕ ਨੂੰ, 15 ਤਰੀਕ ਨੂੰ ਰਾਤ ਦਾ ਪ੍ਰੋਗਰਾਮ ਹੈ ਅਤੇ 16 ਦਿਨੇ ਰੰਗਾਰੰਗ ਪ੍ਰੋਗਰਾਮ ਅਤੇ ਗੁਰੂ ਕਾ ਲੰਗਰ ਅਤੁੱਟ ਵਰਤੋਂ। ਠੀਕ ਹੈ, ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਜੀ? ਕਲਾਕਾਰ ਤਾਂ ਮੁੰਡਿਆਂ ਮੁੰਡੀਆਂ ਦਾ ਬਣਾ ਦਿੱਤਾ, ਉਹਦਾ ਪੋਸਟਰ ਤੇ ਲੱਗਿਆ। ਇਸ ਮੌਕੇ ਕਲਾਕਾਰਾਂ ਬਾਰੇ ਭਾਅ ਜੀ ਜਾਣਕਾਰੀ ਦੇਣਗੇ ਜੋ ਕਿ ਪ੍ਰਬੰਧਕ ਕਮੇਟੀ ਮੈਂਬਰ। ਹਾਂਜੀ, ਜਕਾਰਾ ਬਾਬਾ ਮਾਨ ਸ਼ਾਹ ਵਲੀ ਦਾ ਬੋਲ ਸੱਚੇ ਦਰਬਾਰ ਕੀ ਜੈ। ਆਪਣੇ ਪਹੁੰਚ ਰਹੇ ਕਲਾਕਾਰ ਰਾਤ ਨੂੰ ਮਲਕੀਤ ਹੰਸ, ਮਾਨਕ ਅਲੀ, ਅਲੈਕਸ ਕੋਟੀ, ਸਨੀ ਮਿੱਤਲ ਅਤੇ ਜੀਵਨ ਜੋਤੀ ਅਤੇ ਕੈਂਡੀ ਸਿੰਘ ਅਤੇ ਮਹਿਬੂਬ ਸਿਕੰਦਰ, ਇਹ ਸਾਡੇ ਪਹੁੰਚ ਰਹੇ ਕਲਾਕਾਰ। ਇਸ ਸਾਲ ਮੇਲੇ ਵਿੱਚ ਤੁਸੀਂ ਕਿਹੜੇ ਵੱਖਰੇ ਪ੍ਰਬੰਧ ਕੀਤੇ ਆ ਜੋ ਕਿ ਦੱਸੋ, ਇਸ ਬਾਰੇ ਦੱਸ ਦਿਓ ਵੀ ਵਧੀਆ ਇਸ ਵਾਰ ਮੇਲਾ ਹੋ ਰਿਹਾ ਹੈ ਬਸ, ਹੋਰ ਕੀ? ਹਾਂਜੀ, ਸਾਡੀ ਕੋਸ਼ਿਸ਼ ਹੈ ਜੀ ਸਭ ਤੋਂ ਜਿੰਨਾ ਵੱਧ ਤੋਂ ਵੱਧ ਕਰੀਏ, ਜੋ ਪਿਛਲੇ ਸਾਲ ਸੀ ਉਹ ਤੋਂ ਵੱਧ ਕੇ ਕਰਾਂਗੇ। ਠੀਕ ਹੈ ਜੀ। ਹਾਂਜੀ, ਸਾਰਾ ਜੋ ਵੀ ਲੰਗਰ ਪਾਣੀ ਦੀ ਸਾਡੀ ਪੂਰੀ ਡਿਸਿਪਲਿਨ ਹੋਊਗਾ। ਠੀਕ ਹੈ ਜੀ, ਸਟੇਜ ਦਾ ਡਿਸਿਪਲਿਨ ਹੋਊਗਾ, ਹਰ ਇੱਕ ਚੀਜ਼ ਦਾ ਡਿਸਿਪਲਿਨ ਹੋਊਗਾ, ਜੋ ਬਾਬਾ ਜੀ ਦਰਬਾਰ 'ਤੇ ਰਸਮਾਂ ਹੁੰਦੀਆਂ ਉਹ ਸਾਰੀਆਂ ਡਿਸਿਪਲਿਨ ਦੇ ਵਿੱਚ ਹੋਣਗੀਆਂ। ਇਹ ਸਨ ਕਮੇਟੀ ਮੈਂਬਰ, ਸੋ ਇਹਨਾਂ ਦਾ ਹੀ ਭਾਰਤ ਹੈਡਲਾਈਨ ਅਤੇ ਪੰਜਾਬ ਫੋਕਸ